मेरा मशवरा सारे भैन भरावां नूं यही कि कारोबार बहुत अच्छा है, माड़ा नहीं है। बड़े बड़े लोग इहदे कोल डर के नाचदे भजदे ने, लेकिन अलहमदुलिल्लाह मेहनत नाल ते ईमानदारी नाल कोई भी काम कीता जाए तो अल्लाह ताला बरकत पाउंदे ने। ते जे दुध दा कोई काम करदा ते पानी ना पाए, ते जे गोश्त दा करदा ते ओह भी ईमानदारी नाल अपना। ਅਸੀਂ 5 ਝੋਟੀਆਂ ਲੈ ਕੇ ਪਾਲੀਆਂ ਹਨ ਪਹਿਲੇ, ਕਿਉਂਕਿ ਐਕਸਪੀਰੀਅੰਸ ਨਹੀਂ ਹੈ ਤੇ ਅਸੀਂ ਸੋਚਿਆ ਕਿ ਅਗਰ ਬਜਾਏ ਇਹਦੇ ਕਿ ਬਿਲਕੁਲ ਮੱਝਾਂ ਲੈ ਕੇ ਐਕਸਪੀਰੀਅੰਸ ਦੀ ਕਮੀ ਦੀ ਵਜ੍ਹਾ ਨਾਲ ਸੋਚਿਆ ਕਿ ਅਗਰ ਨਾ ਵੀ ਫਾਇਦਾ ਹੋਏ ਤੇ ਕਿਸੇ ਵਜ੍ਹਾ ਨਾਲ ਲਾਸ ਨਾ ਹੋਏ, ਜਿੰਨੇ ਦੀਆਂ ਆਈਆਂ ਨੇ ਉਹਨੇ ਦੀਆਂ ਦੁਬਾਰਾ ਹੀ ਵੇਚ ਸਕਦੇ। ਇੱਕ ਤੇ ਆਪ ਸੀਜ਼ਨ ਨਹੀਂ ਲੈਣੀਆਂ ਚਾਹੀਦੀਆਂ, ਇਹਨਾਂ ਦਾ ਸੀਜ਼ਨ ਸਟਾਰਟ ਹੁੰਦਾ ਹੈ ਅਗਸਤ ਸੈਪਟੈਂਬਰ ਤੋਂ, ਉਦੋਂ ਜਾਨਵਰ ਖਰੀਦਣਾ ਚਾਹੀਦਾ। ਠੀਕ ਹੈ। ਤੇ ਉਹ ਫਿਰ ਆਉਂਦਿਆਂ ਹੀ ਯਾਨੀ ਉਦੋਂ ਇਹਨਾਂ ਦਾ ਟਾਈਮ ਹੁੰਦਾ ਹੈ ਸਤੰਬਰ ਤੋਂ ਲਾ ਕੇ ਤੇ ਮਾਰਚ ਤੱਕ, ਫਿਰ ਉਹ ज़्यादा देर ਤੁਹਾਨੂੰ ਸਾਹਮਣਾ ਸੰਭਾਲਣਾ ਨਾ ਪਏਗਾ ਤਾਂ ਕਿ ਤੁਹਾਡਾ ਵਕਤ ਜ਼ਾਇਆ ना हो। ठीक। बिस्मिल्लाहिर्रहमानिर्रहीम। अस्सलाम वालेकुम तमाम दोस्त अहबाब को फार्मिंग गाइड में अवैध अवान की जानब से खुश आमदीद। दोस्तों, आज की वीडियो में आपकी मुलाकात सजाद साहब से करवाई जाएगी, जो कि एक इंतहाई तजर्बाकार किसान हैं। पोल्ट्री फार्मिंग छोड़कर डेयरी फार्मिंग की तरफ मुंसलिक हुए हैं। 5 चोटियों से अपना कारोबार शुरू किया और उससे बेशुमार मुनाफा कमाया। उसके अलावा अपना साइलेज बना के जानवरों को डाल रहे हैं, उसका उनको क्या बेनिफिट मिल रहा है और कितने में उनको पड़ रहा है, ये सारी बातें आपको इस वीडियो में बताई जाएंगी। उनकी लर्निंग से आपको यकीनी फ़ायदा होगा। वीडियो को पूरा देखें, हमारा चैनल सब्सक्राइब करके बेल आइकन दबा दें। अगर आप फेसबुक पर हैं तो हमारे पेज को लाइक करें, वीडियो को लाइक और शेयर ज़रूर किया करें। तो चलिए जी, ये वीडियो शुरू करते हैं। अस्सलाम वालेकुम। वालेकुम अस्सलाम। भाईजान की हाल चाल है? अल्लाह दा करम सर जी, तुसीं सुनाओ ठीक ठाक हो? अल्हम्दुलिल्लाह। भाईजान की नाम अपना? अपना नाम सजाद हुसैन। सजाद भाई, असी इस टाइम किस पिंड च खड़े हैं? सर जी पिंड दा नाम कोटली तरहाना। कोटली तरहाना इलाका किहड़े ज़िले दा? ये तहसील पसरूर चुविंडे दे बिल्कुल नज़दीक है पिंड लगदा। माशाल्लाह। अच्छा सजाद भाई, ए दसो कि मझां दे काम च किस तरह आए तुसीं? जी ਇਹਦੀ ਤਫਸੀਲ ਇਹ ਵੀ ਕਿ ਮੈਨੂੰ ਸ਼ੌਕ ਡੰਗਰਾਂ ਦਾ ਪਹਿਲੇ ਹੀ ਥੋੜਾ ਬਹੁਤਾ ਹੈ ਸੀ। अच्छा। ਪਹਿਲੇ ਰਵਾਇਤੀ ਤੌਰ ਤੇ 2-4 ਡੰਗਰ ਰੱਖੇ, ਫਿਰ ਅੱਛਾ। ਉਸ ਤੋਂ ਬਾਅਦ ਸ਼ੌਕ ਵੱਧਦਾ ਜ਼ਿਆਦਾ ਹੋ ਗਿਆ ਤੇ ਫਿਰ ਇਹਨੂੰ ਕੋਸ਼ਿਸ਼ ਕੀਤੀ ਕਿ ਇਹਨੂੰ ਐਜ਼ ਕਾਰੋਬਾਰ ਜਿਹੜਾ ਨਾ ਉਹ ਯੂਜ਼ ਕੀਤਾ ਜਾਏ। अच्छा। ਹਾਂਜੀ ਤੇ ਤੁਸੀਂ ਫਿਰ ਕਾਰੋਬਾਰ ਚ ਆ ਗਏ? ਆ ਬਿਲਕੁਲ। ਤੁਸੀਂ ਪੋਲਟਰੀ ਫਾਰਮ ਅੱਜ ਕੱਲ੍ਹ ਆਫ ਕੀਤਾ ਦਾ ਹੈ, ਤੁਸੀਂ ਡੇਰੀ ਫਾਰਮ ਇਕੱਲਾ ਚਲਾ ਰਹੇ ਹੋ, ਹਾਂਜੀ ਇਹਦੀ ਕੀ ਵਜ੍ਹਾ ਹੈ? ਇਹਦੀ ਵਜ੍ਹਾ ਇਹ ਵੀ ਬੇਸਿਕ ਕਿ ਦੋਵਾਂ ਕੰਮਾਂ 'ਚੋਂ ਇੱਕ ਕੰਮ ਐਟ ਏ ਟਾਈਮ ਇੱਕ ਵਕਤ ਜਿੱਥੇ ਹੋ ਸਕਦਾ। अच्छा। ਅਗਰ ਮੁਰਗੀ ਦਾ ਡੇਰੀ ਪੋਲਟਰੀ ਦਾ ਕੰਮ ਕਰਨੇ ਉਹਦੇ ਵਿੱਚ ਤੇ ਇਨਫੈਕਸ਼ਨ ਹੋਣ ਦੇ ਚਾਂਸਸ ਰਹਿੰਦੇ ਨੇ, ਜਿਹਦੀ ਵਜ੍ਹਾ ਨਾਲ ਕਾਰੋਬਾਰ 'ਚ ਲਾਸ ਹੋਣ ਦਾ ਚਾਂਸ ਹੈ। ਤੁਸੀਂ ਮੱਝਾਂ ਤੋਂ ਕੰਮ ਸ਼ੁਰੂ ਕੀਤਾ ਸੀ ਜਾਂ ਕੰਨ ਝੋਟੀਆਂ ਲੈ ਕੇ ਉਹਨਾਂ ਨੂੰ ਪਾਲਿਆ ਜੇ? ਨਹੀਂ, ਅਸੀਂ 5 ਝੋਟੀਆਂ ਲੈ ਕੇ ਪਾਲੀਆਂ ਹਨ ਪਹਿਲੇ, ਕਿਉਂਕਿ ਐਕਸਪੀਰੀਅੰਸ ਨਹੀਂ ਹੈ ਤੇ ਅਸੀਂ ਸੋਚਿਆ ਕਿ ਅਗਰ ਬਜਾਏ ਇਹਦੇ ਕਿ ਬਿਲਕੁਲ ਮੱਝਾਂ ਲੈ ਕੇ ਤੇ ਉਹਨਾਂ ਨੂੰ ਕੀਤਾ ਦੁੱਧ ਵੇਚਿਆ ਜਾਏ, ਐਕਸਪੀਰੀਅੰਸ ਦੀ ਕਮੀ ਦੀ ਵਜ੍ਹਾ ਨਾਲ ਸੋਚਿਆ ਕਿ ਅਗਰ ਨਾ ਵੀ ਫਾਇਦਾ ਹੋਏ ਤੇ ਕਿਸੇ ਵਜ੍ਹਾ ਨਾਲ ਲਾਸ ਨਾ ਹੋਏ, ਇਹ ਜਿੰਨੇ ਦੀਆਂ ਆਈਆਂ ਨੇ ਉਹਨੇ ਦੀਆਂ ਦੁਬਾਰਾ ਹੀ ਵੇਚ ਸਕਦੇ। ਠੀਕ ਹੈ। ਇਸ ਵਜ੍ਹਾ ਨਾਲ ਆਪਣੇ ਆਪ ਨੂੰ ਸੇਫ ਰੱਖਣ ਲਈ ਇਹਨਾਂ ਝੋਟੀਆਂ ਤੋਂ ਕਾਰੋਬਾਰ ਸ਼ੁਰੂ ਕੀਤਾ। ਅੱਛਾ। ਹਾਂਜੀ, ਬਾਅਦ ਚੋਂ ਸੂਪਈਆਂ ਆਈ ਉਹਨੇ ਫਿਰ ਅਲਹਮਦੁਲਿਲਾ ਆਪਣੇ ਕੋਲ ਹੀ ਰੱਖ ਲਈਆਂ। ਕਿੰਨੀਆਂ ਕੰਨ ਝੋਟੀਆਂ ਤੁਸੀਂ ਸ਼ੁਰੂ 'ਚ ਰੱਖੀਆਂ ਹਨ? ਅਸੀਂ ਪਹਿਲੇ 6 ਝੋਟੀਆਂ ਆਂਦੀਆਂ ਹਨ। ਅੱਛਾ। ਇੱਕ ਝੋਟਾ ਲਿਆ ਸੀ ਤੇ ਫਿਰ ਥੋੜੀ ਦੇਰ ਬਾਅਦ ਜਾ ਕੇ 5 ਹੋਰ ਲਿਆਂਦੀਆਂ। ਅੱਛਾ। 11 ਹੋ ਗਈਆਂ। ਠੀਕ ਹੈ। ਬਾਅਦ 'ਚ ਫਿਰ ਮੈਨੂੰ ਸ਼ੌਕ ਕਾਰੋਬਾਰ 'ਚ ਮਜ਼ਾ ਆਇਆ, ਫਿਰ ਮੱਝਾਂ ਵੀ ਵਿੱਚ ਲੈਣੀਆਂ ਸ਼ੁਰੂ ਕਰ ਦਿੱਤੀਆਂ। ਅੱਛਾ। ਉਹ ਅਲਹਮਦੁਲਿਲਾ ਹੁਣ ਜ਼ਿਆਦਾ ਡੰਗਰ ਹੋ ਗਏ। ਸਰ ਤੁਸੀਂ ਕੰਨ ਝੋਟੀਆਂ ਕਿਹੜੇ ਇਲਾਕੇ ਤੋਂ ਲੈਣੀਆਂ ਹਨ? 6 ਔਰ ਫਿਰ 5 ਕਿੱਥੋਂ ਲੈ ਕੇ ਆਏ ਸਰ? ਇਹ ਮੈਂ ਬੇਸਿਕਲੀ ਲਾਹੌਰੋਂ ਖਰੀਦੀਆਂ ਹਨ। ਅੱਛਾ। ਉੱਥੇ ਲਾਹੌਰ ਜਿਹੜੀਆਂ ਨਾ ਉਹ ਨੀਲੀ ਦੀ ਆਰਖ ਵਾਲੇ ਦੀਆਂ ਇਹ ਝੋਟੀਆਂ ਉੱਥੇ ਆਉਂਦੀਆਂ ਬੜੀਆਂ ਬਿਹਤਰੀਨ ਕਿਸਮ ਮੰਡੀ 'ਚ ਬਿਲਕੁਲ ਆਲਾ ਕੁਆਲਿਟੀ ਦੇ ਉਹ ਜਾਨਵਰ ਹੁੰਦੇ ਨੇ। ਅੱਛਾ। ਉਹ ਖਰੀਦੇ ਗਏ ਹਨ। ਕਿਸ ਰੇਟ ਤੇ ਤੁਹਾਨੂੰ ਮਿਲ ਗਏ ਤੁਹਾਨੂੰ? ਇਹ ਸਰ ਜੀ ਉਦੋਂ ਅੱਜ ਤੋਂ 3-4 ਸਾਲ ਪਹਿਲੇ ਦੀ ਗੱਲ ਹੈ, ਉਦੋਂ ਮੈਂ ਇਹ 55 ਹਜ਼ਾਰ ਤੋਂ ਲੈ ਕੇ 65 ਹਜ਼ਾਰ ਦੇ ਵਿੱਚ ਖਰੀਦੀਆਂ ਸਨ। ਜ਼ਬਰਦਸਤ। ਤੇ ਉਸ ਤੋਂ ਬਾਅਦ ਜਿਹੜੀਆਂ 5 ਖਰੀਦੀਆਂ ਹਨ ਉਹ 68 ਹਜ਼ਾਰ ਤੋਂ ਲੈ ਕੇ ਤੇ 77 ਹਜ਼ਾਰ ਦੇ ਦਰਮਿਆਨ ਖਰੀਦੀਆਂ। ਠੀਕ ਹੈ। ਜਿਹੜੀਆਂ 68 ਹਜ਼ਾਰ ਤੋਂ ਲੈ ਕੇ 77 ਹਜ਼ਾਰ ਦੇ ਦਰਮਿਆਨ ਖਰੀਦੀਆਂ ਹਨ, ਉਹਨਾਂ ਦੀ ਉਮਰ ਕਿੰਨੀ ਸੀ ਉਸ ਵਕਤ? ਉਹ ਉਸ ਵਕਤ ਕੁਝ ਦੋਂਦੀਆਂ ਹਨ, ਕੁਝ ਚੋਗੀਆਂ ਹੋਈਆਂ ਹਨ। ਇੱਥੇ ਫੌਰਨ ਆ ਕੇ ਮੇਰੇ ਕੋਲ ਉਹ ਫਿਰ ਯਾਨੀ ਸੂਣ ਵਾਲੀਆਂ ਹੋ ਗਈਆਂ ਮਹੀਨੇ ਬਾਅਦ। ਅੱਛਾ। ਹਾਂਜੀ। ਫੌਰਨ ਆ ਕੇ ਹੋ ਜਾਣਾ, ਉਹਦਾ ਕੀ ਰਾਜ ਹੈ? ਕਈ ਲੋਕਾਂ ਦੀ ਫੌਰਨ ਨਹੀਂ ਹੁੰਦੀਆਂ। ਉਹਦੀ ਵਜ੍ਹਾ ਇਹ ਹੁੰਦੀ ਹੈ ਕਿ ਇੱਕ ਤੇ ਆਪ ਸੀਜ਼ਨ ਨਹੀਂ ਲੈਣੀਆਂ ਚਾਹੀਦੀਆਂ। ਇਹਨਾਂ ਦਾ ਸੀਜ਼ਨ ਸਟਾਰਟ ਹੁੰਦਾ ਹੈ ਅਗਸਤ ਸੈਪਟੈਂਬਰ ਤੋਂ। ਅੱਛਾ। ਉਦੋਂ ਜਾਨਵਰ ਖਰੀਦਣਾ ਚਾਹੀਦਾ। ਠੀਕ ਹੈ। ਤੇ ਉਹ ਫਿਰ ਆਉਂਦਿਆਂ ਹੀ ਯਾਨੀ ਉਦੋਂ ਇਹਨਾਂ ਦਾ ਟਾਈਮ ਹੁੰਦਾ ਹੈ ਸਤੰਬਰ ਤੋਂ ਲਾ ਕੇ ਤੇ ਮਾਰਚ ਤੱਕ। ਠੀਕ ਹੈ। ਫਿਰ ਉਹ ਜ਼ਿਆਦਾ ਦੇਰ ਤੁਹਾਨੂੰ ਸਾਹਮਣਾ ਸੰਭਾਲਣਾ ਨਾ ਪਏਗਾ ਤਾਂ ਕਿ ਤੁਹਾਡਾ ਵਕਤ ਜ਼ਾਇਆ ਨਾ ਹੋਵੇ। ਠੀਕ ਹੈ। ਤੇ ਇਹੋ ਹੀ ਝੋਟੀਆਂ ਜਿਹੜੀ ਤੁਸੀਂ 77 ਹਜ਼ਾਰ ਜਾਂ 70 ਹਜ਼ਾਰ ਦੀ ਐਵਰੇਜ 'ਚ ਲੈ ਕੇ ਆਏ ਹੋ, ਇਹ ਤੁਹਾਨੂੰ ਮੱਝ ਸੂਣ ਤੱਕ ਕਿੰਨਾ ਖਰਚਾ ਕਰਾ ਗਈ ਸੀ ਫੀ ਝੋਟੀ? ਇਹ ਫੀ ਝੋਟੀ ਸਮਝੋ ਕਿ 1 ਮਹੀਨੇ ਦਾ 10,000 ਰੁਪਇਆ ਖਾ ਜਾਂਦੀ ਹੈ। 1 ਮਹੀਨੇ ਦਾ? 1 ਮਹੀਨੇ ਦਾ ਸਮਝੋ ਕਿ 10 ਮਹੀਨੇ ਇਹ ਪਾਲੀਆਂ ਗਈਆਂ, ਸਮਝੋ ਇਹ 1.5 ਲੱਖ ਦੇ ਕਰੀਬ ਇੱਕ ਮੱਝ ਪੈ ਜਾਂਦੀ ਹੈ। ਤੇ ਜਦੋਂ ਸੂਣ ਵਾਲੀ ਬਣ ਗਈ ਫਿਰ 1.5 ਦੀ ਨਹੀਂ, ਫਿਰ ਤੇ 2.5-3 'ਚ ਆ ਗਈ।
ਬਸ ਉਦੋਂ ਰੇਟਸ ਜਿਹੜੇ ਹਨ ਉਹ ਤਕਰੀਬਨ 2 ਲੱਖ ਰੁਪਇਆ ਹੀ ਅੱਛੀ ਮੱਝ ਦਾ ਅੱਜ ਤੋਂ 3 ਸਾਲ ਪਹਿਲੇ। ਠੀਕ ਹੈ, ਯਾਨੀ ਅਗਰ ਉਦੋਂ ਦਾ ਵੀ ਕੰਪੇਅਰ ਕਰੀਏ ਤੇ 1.5 ਲੱਖ ਦਾ ਜਾਨਵਰ ਤੁਹਾਨੂੰ ਯਾਨੀ 2 ਲੱਖ ਚ ਕਨਵਰਟ ਹੋ ਗਿਆ। 2 ਲੱਖ ਚ ਕਨਵਰਟ 50,000 ਤੁਹਾਨੂੰ ਮੁਨਾਫਾ ਦੇਗਾ ਬਿਲਕੁਲ ਇਸ ਤਰ੍ਹਾਂ ਹੀ ਗੱਲ ਹੈ 50,000। ਜ਼ਬਰਦਸਤ। ਤੇ ਫਿਰ ਅਗਲੀ ਜਿਹੜੀ ਹੁਣ ਤੁਹਾਡੀ ਦੁੱਧ ਦੀ ਪ੍ਰੋਡਕਸ਼ਨ ਚੱਲ ਰਹੀ ਹੈ ਇਸ ਟਾਈਮ ਜੀ ਜੀ ਟੋਟਲ ਕੁੱਲ ਕਿੰਨੇ ਜਾਨਵਰ ਨੇ ਪਹਿਲੇ ਤਾਂ ਦੱਸੋ। ਇਹ ਸਰ ਜੀ ਮੇਰੇ ਕੋਲ 22 ਜਾਨਵਰ ਨੇ ਵੱਡੇ, 2 ਗਾਵਾਂ ਨੇ ਤੇ ਬਾਕੀ ਛੋਟੇ ਜਾਨਵਰ ਨੇ, ਇਹਨਾਂ ਦੇ ਬੱਚੇ ਬੁੱਚੇ ਨੇ ਸਾਰੇ ਹੋ ਗਏ ਟੋਟਲ ਪਾ ਕੇ ਤੇ ਇਹ ਕੋਈ 45 ਜਾਨਵਰ ਨੇ ਮਾਸ਼ਾਅੱਲਾ। ਇਹਨਾਂ 'ਚ ਦੁੱਧ ਦੇਣ ਵਾਲੇ ਕਿੰਨੇ ਨੇ? ਇਸ ਵਕਤ ਤੇ 7 ਜਾਨਵਰ ਦੁੱਧ ਦਿੰਦੇ ਨੇ, ਬਾਕੀ ਮੱਝਾਂ ਸਾਰੀਆਂ ਗੱਭਣਾ ਨੇ, ਉਹ ਬਿਲਕੁਲ ਤਿਆਰ ਨੇ 8-10 ਦਿਨਾਂ 'ਚ 15 ਦਿਨਾਂ 'ਚ ਇਹਨਾਂ ਸੂਕਾ ਨੇ। ਮਾਸ਼ਾਅੱਲਾ ਜ਼ਬਰਦਸਤ। ਤੇ 7 ਜਾਨਵਰਾਂ ਤੋਂ ਤੁਹਾਨੂੰ ਰੋਜ਼ਾਨਾ ਕਿੰਨਾ ਦੁੱਧ ਹਾਸਲ ਹੋ ਰਿਹਾ? ਇਹ ਇਸ ਵਕਤ ਤੇ ਪ੍ਰੋਡਕਸ਼ਨ ਬਹੁਤ ਘਟੀ ਹੈ, 20-25 ਕਿਲੋ ਹੀ ਹੁੰਦਾ ਵਾ ਦੁੱਧ। ਲੇਕਿਨ ਜਦੋਂ ਇਹ ਪੂਰੇ ਅਰੂਜ ਤੇ 15-18-20 ਮੱਝਾਂ ਹੁੰਦੀਆਂ ਫਿਰ ਇਹ ਇੱਕ ਟਾਈਮ ਦਾ ਤਕਰੀਬਨ 90 ਕਿਲੋ ਦੇ ਕਰੀਬ ਦੁੱਧ ਕਰ ਦਿੰਦੀਆਂ, ਤਕਰੀਬਨ ਪੌਣੇ 200 ਕਿਲੋ ਹੋ ਜਾਂਦਾ। ਪੌਣੇ 200 ਕਿਲੋ ਰੋਜ਼ਾਨਾ ਸੁਬਾਹ ਸ਼ਾਮ? ਅਗਰ ਪੌਣੇ 200 ਨਾ ਆਏ ਤੇ 150 ਬਿਲਕੁਲ ਪੱਕਾ ਹੁੰਦਾ। ਅੱਛਾ, 150 ਕਿਲੋ ਮਾਸ਼ਾਅੱਲਾ ਜ਼ਬਰਦਸਤ। ਤੇ ਰੇਟ ਕੀ ਮਿਲ ਜਾਂਦਾ ਇੱਥੇ? ਮੈਂ ਜਿਨ੍ਹਾਂ ਬੰਦਿਆਂ ਨੂੰ ਦੇ ਰਿਹਾ 90 ਰੁਪਏ ਕਿਲੋ ਲੈ ਰਹੇ ਨੇ। ਅੱਛਾ ਸਰ, ਇਹ ਦੱਸਿਆ ਜੇ ਕਿ ਤੁਸੀਂ ਇਹਨਾਂ ਦੀ ਖਾਤਰਦਾਰੀ ਕੀ ਕਰ ਰਹੇ ਹੋ, ਇਹਨਾਂ ਨੂੰ ਖਿਲਾ ਪਿਲਾ ਕੇ ਰਹੇ ਅੱਜ ਕੱਲ੍ਹ? ਇਹਨਾਂ ਨੂੰ ਅੱਜ ਕੱਲ੍ਹ 1 ਹਫ਼ਤਾ ਹੋਇਆ ਤਕਰੀਬਨ ਉਹ ਸਾਈਲਜ ਪਾ ਰਹੇ ਆ, ਜਿਹੜਾ ਕਿ ਆਪਾਂ ਖੁਦ ਤਿਆਰ ਕੀਤਾ। ਅੱਛਾ ਹਾਂਜੀ, ਇਸ ਤੋਂ ਪਹਿਲੇ ਹਰੇ ਪੱਠੇ ਜੋ ਰਵਾਇਤੀ ਚਾਰਾ ਉਹ ਹੀ ਪਾਉਂਦੇ ਆ, ਲੇਕਿਨ ਉਹ ਮੁਸੀਬਤ ਜ਼ਿਆਦਾ ਸੀ, ਵੱਢਣਾ ਕੱਟਣਾ ਟਾਈਮ ਜ਼ਾਇਆ ਹੋਣਾ, ਲੇਬਰ ਦੀ ਪ੍ਰੋਬਲਮ ਰਹਿਣੀ, ਫਿਰ ਉਹ ਆਪਣੀ ਮਕਈ ਬੀਜੀ ਉਹ ਸਾਈਲਜ ਬਣਾ ਲਿਆ। ਅੱਛਾ, ਉਹ ਯੂਜ਼ ਕਰ ਰਿਹਾ। ਅੱਜ ਤੋਂ ਕਿੰਨੇ ਮਹੀਨੇ ਪਹਿਲੇ ਬਣਾਇਆ ਹਜੇ? ਇਹ ਤਕਰੀਬਨ ਅੱਜ ਤੋਂ 1 ਮਹੀਨਾ ਪਹਿਲੇ ਅਸੀਂ ਬਣਾਇਆ। ਅੱਛਾ, ਯਾਨੀ ਡੰਪ ਕੀਤਾ, ਹੁਣ 1 ਹਫ਼ਤਾ ਹੋ ਗਿਆ ਇਹਨੂੰ ਪਾਉਂਦੇ ਯੂਜ਼ ਕਰਦੇ ਹਾਂ। ਯੂਜ਼ ਕਰ 1 ਮਹੀਨੇ ਦੇ ਬਾਅਦ ਇਹ ਮਤਲਬ ਕਾਬਲ ਇਸਤੇਮਾਲ ਹੋ ਜਾਂਦਾ? ਇਹਦੇ 'ਚ 2 ਕਿਸਮ ਦਾ ਤਰੀਕਾਕਾਰ ਹੈ। ਅਗਰ ਤੇ ਤੁਸੀਂ ਇੱਕ ਸਪਰੇਅ ਮਿਲਦੀ ਹੈ ਉਹ ਮਾਰ ਦਿਓ ਫਿਰ ਤੇ 8 ਦਿਨ ਦੇ ਅੰਦਰ ਤਿਆਰ ਹੋ ਜਾਂਦਾ। ਅਗਰ ਨੈਚੁਰਲ ਤਰੀਕੇ ਨਾਲ ਇਹਨੂੰ ਪਕਣ ਦਿੰਦੇ ਹੋ ਤੇ ਫਿਰ ਤਕਰੀਬਨ 1 ਮਹੀਨਾ 35 ਦਿਨ 25 ਤੋਂ 35 ਦਿਨ ਦੇ ਦਰਮਿਆਨ ਤਿਆਰ ਹੋ ਜਾਂਦਾ। ਲੱਗ ਜਾਂਦਾ। ਤੇ ਉਹ ਜਿਹੜਾ ਤੁਸੀਂ ਡੰਪ ਕੀਤਾ ਜਾਂ ਤੁਸੀਂ ਉਹਦਾ ਬੰਕਰ ਬਣਾਇਆ ਸ਼ੀਟ ਨਾਲ, ਉਹ ਕਿੰਨੀ ਦੇਰ ਇਹਦੀ ਕੇਅਰ ਕਰਦਾ ਕਿ ਕਿੰਨਾ ਚਿਰ ਕਾਬਲ ਇਸਤੇਮਾਲ ਰਹਿੰਦਾ? ਸਰ ਜੀ, ਅਗਰ ਇਹਨੂੰ ਲੀਕੇਜ ਨਾ ਇਹਦੇ ਪਲਾਸਟਿਕ ਵਿੱਚ ਹੋਏ, ਹਵਾ ਯਾਨੀ ਦਾਖਲ ਨਾ ਹੋਏ, ਤੇ ਫਿਰ ਇਹ ਪੂਰਾ ਸਾਲ ਇਹ ਯਾਨੀ ਕਾਬਲੇ ਇਸਤੇਮਾਲ ਹੈ। ਤੇ ਅਗਰ ਇਹਦੇ ਸ਼ੀਟ ਡੈਮੇਜ ਹੋ ਜਾਂਦੀ ਹੈ, ਹਵਾ ਲੱਗ ਜਾਂਦੀ ਹੈ, ਫਿਰ ਇਹਨੂੰ ਫਫੂੰਦੀ ਲੱਗ ਜਾਂਦੀ ਹੈ, ਉਹ ਜਾਨਵਰ ਲਈ ਨੁਕਸਾਨ ਦੇ। ਪੂਰੀ ਉਹ ਇਹਤਿਆਤ ਕਰਨੀ ਚਾਹੀਦੀ, ਯਾਨੀ ਇਹਦੀ ਲੀਕੇਜ ਦੀ ਇਹਤਿਆਤ ਕਰਨੀ, ਲੀਕੇਜ ਦੀ ਇਹਤਿਆਤ ਕਰਨੀ ਚਾਹੀਦੀ। ਇਹਨੂੰ ਡੰਪ ਸਹੀ ਤਰੀਕੇ ਨਾਲ ਕੀਤਾ ਜਾਏ, ਜਾਂ ਜਿੱਥੋਂ ਪਾਣਾ ਸ਼ੁਰੂ ਕੀਤਾ ਉਹਨੂੰ ਵੀ ਜਦੋਂ ਜਾਨਵਰਾਂ ਤੋਂ ਹਪਾ ਲਿਆ ਅੱਗੋਂ ਸਹੀ ਤਰੀਕੇ ਨਾਲ ਛਾਪਰ ਲਾਗ ਬੰਦ ਕਰ ਲਿਆ, ਖੁੱਲ੍ਹਾ ਨਹੀਂ ਛੱਡਣਾ। ਬੜੀ ਅੱਛੀ ਗੱਲ ਤੁਸੀਂ ਦੱਸ ਦਿੱਤੀ ਹੈ। ਤੇ ਇਹ ਦੱਸਿਆ ਜੇ ਕਿ ਇਹਦੀ ਤਿਆਰੀ ਤੁਸੀਂ ਰੀਸੈਂਟਲੀ ਕੀਤੀ ਹੈ ਤੇ ਕਿੰਨੇ ਰੁਪਏ ਮਨ 'ਚ ਤਿਆਰ ਹੋ ਜਾਂਦਾ, ਯਾਨੀ ਤੁਸੀਂ ਉਹ ਤਿਆਰ ਕੀਤਾ ਹੈ? ਇਹ ਅਸੀਂ ਤੇ ਆਪਣੀ ਫਸਲ ਲਾਈ ਸੀ, ਆਪ ਹੀ ਤਿਆਰ ਕੀਤਾ ਹੈ, ਤੇ ਇਹ ਕੋਈ ਤਕਰੀਬਨ 4 ਤੋਂ 5 ਰੁਪਏ ਕਿਲੋ ਪੈ ਜਾਂਦਾ। ਤਕਰੀਬਨ 4 ਤੋਂ 5 ਰੁਪਏ ਕਿਲੋ ਪੈ ਜਾਂਦਾ। ਹਾਂਜੀ, ਆਪਣੀ ਫਸਲ ਪਹਿਲੀ ਵਾਹ ਬੀਜ ਕੇ ਕੱਟ ਕੇ ਬਣਾ ਕੇ ਲੇਬਰ ਪਾ ਕੇ। ਤੇ ਲੇਕਿਨ ਅਗਰ ਤੁਹਾਡੀ ਫਸਲ ਅੱਛੀ ਨਹੀਂ ਤੇ ਉਨੀ ਪ੍ਰੋਡਕਸ਼ਨ ਪਹਿਲੀ ਵਿੱਚ ਨਹੀਂ ਹੈ ਤੇ ਫਿਰ ਇਹ ਮਹਿੰਗਾ ਵੀ ਪੈ ਸਕਦਾ। ਤੇ ਅਗਰ ਫਸਲ ਬਹੁਤ ਅੱਛੀ ਹੋਏ ਤੇ ਫਿਰ ਇਹ 3 ਰੁਪਏ ਕਿਲੋ ਦੇ ਕਰੀਬ ਵੀ ਪੈ ਸਕਦਾ। ਅੱਛਾ, ਹਾਂਜੀ। ਇਸ ਟਾਈਮ ਤੁਹਾਡਾ ਇੱਕ ਜਾਨਵਰ ਕਿੰਨਾ ਸਾਈਲਜ ਖਾ ਕੇ ਪੁਰਬਾਸ਼ ਹੋ ਜਾਂਦਾ? ਇਹ ਤਕਰੀਬਨ ਵੱਡਾ ਜਾਨਵਰ ਜਿਹੜਾ ਨਾ, ਜਿਹੜੀ ਵੱਡੀ ਮੱਝ ਪੂਰਾ ਖਾਂਦੀ ਹੈ, ਇਹ ਤਕਰੀਬਨ 25 ਕਿਲੋ ਖਾ ਛੱਡਦੀ, 10-12 ਕਿਲੋ ਸ਼ਾਮ ਨੂੰ, 12 ਕਿਲੋ ਸੁਬਾਹ। ਤੇ ਜੇ 5 ਰੁਪਏ ਕਿਲੋ ਦਾ ਹਿਸਾਬ ਕਰੀ ਤੇ 5 125 ਰੁਪਏ ਦਾ ਰਾਸ਼ਨ ਖਾਂਦੀ। ਫਿਰ 125 ਰੁਪਏ ਦਾ ਰਾਸ਼ਨ ਖਾਂਦੀ। ਅਗਰ ਤੁਸੀਂ ਵੰਡਾ ਵੀ ਕੁਝ ਇਸਤੇਮਾਲ ਕਰਦੇ ਹੋ ਤੇ ਇਹਦਾ ਮਤਲਬ ਹੈ 200 ਰੁਪਇਆ ਖਾ ਜਾਂਦੀ ਹੈ ਇੱਕ ਮੱਝ। ਅੱਛਾ, ਵੰਡਾ ਪਾ ਕੇ ਸਾਈਲਜ ਪਾ ਕੇ। ਵੰਡੇ 'ਚ ਤੁਸੀਂ ਕੀ ਇਸਤੇਮਾਲ ਕਰ ਰਹੇ ਹੋ? ਵੰਡੇ 'ਚ ਤੇ ਅੱਜ ਕੱਲ੍ਹ ਬਾਜ਼ਾਰ ਤੋਂ ਵੀ 2-3-4 ਕਿਸਮ ਦੇ ਵੰਡੇ ਮਿਲਦੇ ਨੇ, ਉਹ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਅਗਰ ਉਹ ਨਹੀਂ ਕਰ ਸਕਦੇ, ਆਪਣਾ ਫਿਰ ਬਣਾ ਸਕਦੇ ਹੋ। ਉਹਦੇ ਵਿੱਚ ਖਲ ਹੈ, ਝੋਖਰ ਹੈ, ਮਕਈ ਹੈ, ਇਸ ਤਰ੍ਹਾਂ ਦੇ ਇੰਗਰੀਡੀਐਂਟ ਸ਼ਾਮਲ ਕਰਕੇ ਤੁਸੀਂ ਬਣਾ ਸਕਦੇ ਹੋ। ਤੁਸੀਂ ਕੀ ਕਰ ਰਹੇ ਹੋ? ਮੈਂ ਤੇ ਅੱਜ ਕੱਲ੍ਹ ਬਾਜ਼ਾਰ ਦਾ ਇੱਕ ਵੰਡਾ ਮੈਕਸਿਮ ਇੰਟਰਨੈਸ਼ਨਲ ਕੰਪਨੀ ਦਾ, ਉਹ ਯੂਜ਼ ਕਰ ਰਿਹਾ ਹਾਂ। ਉਹਦਾ ਰਿਜ਼ਲਟ ਕੋਈ ਬਿਹਤਰ ਹੈ। ਜਿਹੜੇ ਸੂਣ ਵਾਲੇ ਜਾਨਵਰ ਨੇ ਉਹਨਾਂ ਨੂੰ ਵੀ ਉਹੀ ਪਾ ਰਹੇ ਹੋ? ਨਹੀਂ, ਉਹਨਾਂ ਵਾਸਤੇ ਉਹਨਾਂ ਨੂੰ ਨਹੀਂ ਪਾ ਰਹੇ। ਉਹਨਾਂ ਵਾਸਤੇ ਖਲ ਜਿਹੜੀ ਹੈ ਨਾ ਸਰਸੋਂ ਦੀ ਕੋੜੀ, ਉਹ ਇਸਤੇਮਾਲ ਕਰ ਰਹੇ। ਉਹਨਾਂ ਨੂੰ ਉਹ ਕਿਉਂ ਨਹੀਂ ਪਾਉਂਦੇ? ਉਹ ਥੋੜਾ ਹੀਟ ਅਪ ਕਰ ਦਿੰਦਾ ਜਾਨਵਰ ਨੂੰ ਜਲਦੀ। ਤਰੂਣ ਦਾ ਖਤਰਾ ਹੁੰਦਾ? ਤਰੂਣ ਦਾ ਖਤਰਾ ਹੁੰਦਾ। ਅਗਰ ਤੁਸੀਂ ਪਾਉਂਦੇ ਹੋ ਤਾਂ ਉਹਦਾ ਪ੍ਰੋਪਰ ਖਿਆਲ ਰੱਖਦੇ ਹੋ, ਪਾਣੀ ਸ਼ਾਣੀ ਟਾਈਮ ਨਾਲ ਡਾਂਦੇ ਹੋ, ਕੋਈ ਤੇਲ ਸ਼ੇਲ ਡੰਗਰਾਂ ਨੂੰ ਦਿੰਦੇ ਰਹਿੰਦੇ ਹੋ, ਤੇ ਨਾਲ 1-2 ਇੰਜੈਕਸ਼ਨ ਮਿਲਦਾ ਪ੍ਰੋਜੈਸਟਰਾਨ ਵਗੈਰਾ, ਉਹ ਮਹੀਨੇ ਬਾਅਦ ਜਾਨਵਰ ਨੂੰ ਲਾਉਂਦੇ ਰਹਿੰਦੇ, ਫਿਰ ਅਲਹਮਦੁਲਿਲਾ ਉਹ ਵੀ ਖਤਰਾ ਨਹੀਂ ਹੈ। ਉਹ ਪ੍ਰੋਜੈਸਟਰਾਨ ਤਰੂਣ ਤੋਂ ਬਚਾਉਂਦਾ? ਤਰੂਣ ਤੋਂ ਬਚਾਉਂਦਾ। ਜ਼ਿੰਦਾਬਾਦ। ਤੁਸੀਂ ਬੜੀ ਅੱਛੀ ਇੱਕ ਹੋਰ ਟਿਪ ਲੋਕਾਂ ਨੂੰ ਦੇ ਦਿੱਤੀ, ਜਿਹੜੇ ਨਵੇਂ ਬੰਦੇ ਨੇ ਉਹਨਾਂ ਵਾਸਤੇ ਬੜੀ ਖਾਸ ਚੀਜ਼ ਹੈ। ਉਹਨਾਂ ਵਾਸਤੇ ਖਾਸ ਚੀਜ਼। ਅੱਛਾ ਸਰ ਜੀ, ਇਹ ਵੀ ਦੱਸਿਆ ਜੇ ਕਿ ਇਹ ਜਿਹੜੇ ਜਾਨਵਰ ਹਲ ਪਾ ਰਹੇ ਹੋ ਕਿੰਨੀ ਮਿਕਦਾਰ 'ਚ ਪਾ ਰਹੇ ਹੋ ਔਰ ਕਿਸ ਟਾਈਮ ਪਾਉਂਦੇ ਹੋ? ਵੇਖੋ, ਇਹ ਸੂਣ ਵਾਲਾ ਜਾਨਵਰ ਜਿਹੜਾ ਨਾ, ਉਹਨੂੰ ਪੇਟ ਭਰ ਕੇ ਖਾਣਾ ਮਤਵਾਗਨ ਮਿਲੇ, ਉਸ ਤੋਂ ਬਾਅਦ ਉਹਨੂੰ 2 ਕਿਲੋ ਡੇਲੀ ਵੰਡਾ ਜਿਹੜਾ ਨਾ ਇਹ ਜ਼ਰੂਰ ਮਿਲਣਾ ਚਾਹੀਦਾ। ਫਿਰ 2 ਕਿਲੋ ਕਰ ਰਹੇ ਹੋ? 2 ਕਿਲੋ ਮਿਨੀਮਮ, ਘੱਟ ਤੋਂ ਘੱਟ ਇਹ ਲਾਜ਼ਮੀ ਮਿਲਣਾ ਚਾਹੀਦਾ, ਤਾਂ ਕਿ ਬੱਚੇ ਦੀ ਗਰੋਥ ਵਗੈਰਾ, ਜਾਨਵਰ ਦੀ ਗਰੋਥ ਆਪਣੀ ਜਿਹੜੀ ਉਹ ਬਿਹਤਰ ਹੈ। ਬਿਲਕੁਲ ਜੀ, ਮਾਂ ਸਿਹਤਮੰਦ ਹੋਏਗੀ, ਤੁਹਾਨੂੰ ਕੱਲ੍ਹ ਨੂੰ ਦੁੱਧ ਵੀ ਮਿਲੇਗਾ। ਦੁੱਧ ਵੀ ਠੀਕ, ਕਿਉਂਕਿ ਤੁਹਾਡੀ ਡੇਅਰੀ ਦਾ ਇਨਹਿਸਾਰ ਤੇ ਦੁੱਧ ਤੇ ਹੀ ਹੈ। ਦੁੱਧ ਆਏਗਾ ਤੇ ਤੁਹਾਨੂੰ ਕੁਝ ਰਿਜ਼ਲਟ ਹਾਸਲ ਹੋਣਾ। ਹਾਂਜੀ। ਅੱਛਾ ਸਰ ਜੀ, ਤੁਸੀਂ ਹੁਣ ਇੱਕ ਛੋਟਾ ਜਿਹਾ ਕੰਪੈਰੀਜ਼ਨ ਕਰਿਓ, ਕਿਉਂਕਿ ਤੁਸੀਂ ਇਸ ਤੋਂ ਪਹਿਲੇ ਪੱਠਿਆਂ ਤੇ ਹੋ, ਹੁਣ ਤੁਸੀਂ ਪਹਿਲੀ ਦਫਾ ਸਾਈਲਜ ਦਾ ਐਕਸਪੀਰੀਅੰਸ ਕਰ ਰਹੇ ਹੋ। ਬਿਹਤਰ ਕਿਹੜਾ ਰਿਹਾ ਤੁਹਾਡਾ ਤਜਰਬਾ? ਕੈਸਾ ਰਿਹਾ ਕਿ ਜਾਨਵਰ ਇਹਨੂੰ ਖੁਸ਼ੀ ਨਾਲ ਖਾ ਲੈਂਦਾ ਹੈ, ਔਰ ਕਿਆ ਉਹਨਾਂ ਦੀ ਸਿਹਤ ਤੇ ਮੁਸਬਤ ਅਸਰ ਪੈਂਦਾ ਜਾਂ ਕਮਜ਼ੋਰ ਹੁੰਦੇ ਨੇ? ਕੀ ਤੁਹਾਡਾ ਤਜਰਬਾ ਕਹਿੰਦਾ? ਤਜਰਬਾ ਇਹ ਕਹਿੰਦਾ ਕਿ ਸਾਈਲਜ ਜਿਹੜਾ ਨਾ, ਇਹਦਾ ਨੇਮੁਲ ਬਦਲ ਕੋਈ ਨਹੀਂ ਹੈ।
ਅੱਛਾ, ਪੱਠੇ ਜਿਹੜੇ ਨੇ ਚਾਰਾ ਇਹਨਾਂ ਨੂੰ ਕੱਟਣਾ ਬਣਾਉਣਾ ਲਿਆਉਣਾ ਇਹ ਬੜਾ ਮੁਸ਼ਕਲ ਕੰਮ ਹੈ। 2-4 ਜਾਨਵਰ ਤੇ ਬੰਦਾ ਕਰ ਲੈਂਦਾ, ਲੇਕਿਨ ਜਦੋਂ ਡੇਅਰੀ 'ਚ ਕਨਵਰਟ ਕਰਦਾ ਨਾ ਇਹਨੂੰ ਜੀ ਜੀ, ਫਿਰ ਬਹੁਤ ਮੁਸ਼ਕਲ ਕੰਮ ਹੈ, ਲੇਬਰ ਕੋਲੋਂ ਨਹੀਂ ਪਹੁੰਚਿਆ ਜਾਂਦਾ, ਫਿਰ ਟਾਈਮ ਤੇ ਨਾ ਚਾਰਾ ਆਉਂਦਾ ਨਾ ਪੈਂਦਾ। ਇਹ ਸਾਈਲਜ ਬਿਹਤਰੀਨ ਹੱਲ ਹੈ। ਅੱਛਾ ਜੀ, ਇਹ ਟਾਈਮ ਬਚਾਉਂਦਾ ਹੈ, ਇਹ ਜਾਨਵਰ ਵਾਸਤੇ ਬਿਹਤਰ ਹੈ। ਤੁਸੀਂ ਸਾਈਲਜ ਤਿਆਰ ਕਿਸ ਤਰ੍ਹਾਂ ਕੀਤਾ ਹੈ? ਅਸੀਂ ਤਾਂ ਖੁਦ ਉੱਥੋਂ ਪਹਿਲੀ ਆਪਣੀ ਜੋ ਕੱਟ ਕੇ ਅਸੀਂ ਰੈਪਰ ਬਣਵਾਇਆ ਡਸਟੇ ਤੋਂ, ਠੀਕ ਹੈ, ਟਰੈਕਟਰ ਦੇ ਅੱਗੇ ਡਾਲਨੇ ਆ, ਉਹਦੇ ਨਾਲ ਵੱਢ ਦਿੰਦੇ ਆ, ਅੱਛਾ ਵੱਢ ਕੇ ਟਰਾਲੀ ਤੇ ਲੱਦ ਕੇ ਆਪਣੇ ਡੇਰੇ ਤੇ ਟਰਾਲੀਆਂ ਲੈ ਆਉਂਦੇ ਆ ਪੱਠਿਆਂ ਦੀਆਂ ਠੀਕ ਜਾਂ ਹੈ। ਮਕਈ ਦੀਆਂ ਜਾਂ ਜਵਾਰ ਦੀਆਂ। ਜੀ ਜੀ, ਇੱਥੇ ਲਿਆ ਕੇ ਤੇ ਮਸ਼ੀਨ ਤੁਸੀਂ ਲੈ ਸਕਦੇ ਹੋ ਜਾਂ ਕੋਈ ਟੋਕਾ ਲੈ ਸਕਦੇ ਹੋ ਜਿਹਦੇ ਨਾਲ ਕੁਤਰ ਕੇ ਤੇ ਉਹਨੂੰ ਡੰਪ ਕੀਤਾ ਜਾਏ। ਤੁਸੀਂ ਟੋਕੇ ਨਾਲ ਕੁਤਰ ਕੇ ਕੀਤਾ ਹੈ? ਫਿਲਹਾਲ ਮੈਂ ਟੋਕੇ ਨਾਲ ਕੀਤਾ ਹੈ। ਤੇ ਕੀ ਰਿਜ਼ਲਟ ਰਿਹਾ? ਬਿਹਤਰ ਬਣਿਆ ਜਾਂ ਕੋਈ ਤੁਸੀਂ ਨਹੀਂ, ਅਲਹਮਦੁਲਿਲਾ ਬਹੁਤ ਅੱਛਾ ਬਣਿਆ ਹੈ। ਅੱਛਾ, ਲੇਕਿਨ ਮੈਂ ਅੱਜ ਵੀ ਇਹ ਸਮਝਣਾ ਕਿ ਇਸ ਤੋਂ ਵੀ ਅੱਛਾ ਬਣਾਇਆ ਜਾ ਸਕਦਾ। ਉਹ ਕਿਸ ਤਰ੍ਹਾਂ? ਉਹ ਜਿੰਨਾ ਵੀ ਤੁਸੀਂ ਇਹਨੂੰ ਮਸ਼ੀਨ ਅਗਰ ਲੈ ਲੈਂਦੇ ਹੋ, ਜੀ ਜੀ, ਉਹ ਇਹਨੂੰ ਸਹੀ ਤਰੀਕੇ ਨਾਲ ਦਾਣਾ ਜਿਹੜਾ ਨਾ ਉਹ ਵਿੱਚ ਫੇਰ ਦਿੰਦੀ ਹੈ, ਯਾਨੀ ਹੈਂਬਰ ਨਾਲ ਉਹ ਉਤੋਂ ਮਾਰ ਕੇ ਤੇ ਉਹ ਸਹੀ ਦਾਣਾ ਜਿਹੜਾ ਨਾ ਉਹ ਚੂਰਾ ਹੋ ਜਾਂਦਾ। ਠੀਕ ਹੈ, ਤੇ ਉਹ ਫਿਰ ਕੁਆਲਿਟੀ ਹੋਰ ਵੀ ਅੱਛੀ ਬਣ ਜਾਂਦੀ ਹੈ। ਰਵਾਇਤੀ ਟੋਕੇ ਨਾਲ ਕੁਤਰੋਗੇ ਤੇ ਅਗਰ ਦਾਣਾ ਉਹਨਾਂ ਫਿਸਦਾ ਨਹੀਂ ਹੈ ਵਿੱਚ, ਠੀਕ ਹੈ। ਉਹ ਸਾਬਤ ਰਹਿੰਦਾ। ਕਿਆ ਤੁਹਾਡਾ ਪ੍ਰੋਗਰਾਮ ਹੈ ਨੈਕਸਟ ਉਹ ਜੀ ਕੋਈ ਇੰਸਟਾਲੇਸ਼ਨ ਦਾ? ਅਲਹਮਦੁਲਿਲਾ ਹੀ ਹੁਣੇ ਸਾਰੀ ਡੇਅਰੀ ਨੂੰ ਮਸ਼ੀਨਰੀ ਤੇ ਕਨਵਰਟ ਕਰਨਾ ਹੈ। ਰਵਾਇਤੀ ਕੰਮ ਜਿਹੜਾ ਇਹਨੂੰ ਤੋਂ ਆਹਿਸਤਾ ਇਹਨੂੰ ਖਤਮ ਕਰਨਾ। ਵੇਖਿਆ ਤੁਸੀਂ ਕੰਸਟਰਕਸ਼ਨ ਹੁੰਦੀ ਹੈ ਪਈ, ਆਹਿਸਤਾ ਕੰਮ ਹੁੰਦਾ ਹੈ। ਯਾਨੀ ਤੁਸੀਂ ਇਸ ਨਤੀਜੇ ਤੇ ਪਹੁੰਚੇ ਹੋ ਕਿ ਅਗਰ ਤੁਸੀਂ ਤਰੱਕੀ ਕਰਨੀ ਡੇਅਰੀ 'ਚ ਤੇ ਇਹਨੂੰ ਮਾਡਰਨਾਈਜੇਸ਼ਨ ਦੀ ਤਰਫ ਲੈ ਕੇ ਜਾਓ। ਬਿਲਕੁਲ ਸਹੀ ਗੱਲ। ਜਿੰਨੀ ਦੇਰ ਤੱਕ ਉਤਲ ਨਹੀਂ ਜਾਓਗੇ ਉਨੀ ਦੇਰ ਤੱਕ ਤੁਸੀਂ ਫਾਇਦੇ 'ਚ ਨਹੀਂ ਜਾ ਸਕਦੇ, ਬਲਕਿ ਪ੍ਰੋਬਲਮ ਹੀ ਰਹੇਗੀ ਲੇਬਰ ਦੀ ਵੀ ਤੇ ਦੂਸਰੀ। ਇਸ ਟਾਈਮ ਮਜ਼ੀਦ ਫਾਰਮ 'ਚ ਕਿਹੜੀ ਤੁਸੀਂ ਤਬਦੀਲੀ ਲਿਆ ਰਹੇ ਹੋ ਜਿਹੜੀ ਤੁਸੀਂ ਸਮਝਦੇ ਹੋ ਕਿ ਫਿਲ ਵਕਤ ਕਮੀ ਔਰ ਮੈਨੂੰ ਇਹ ਚੀਜ਼ਾਂ ਦਾਖਲ ਕਰਨੀਆਂ ਚਾਹੀਦੀਆਂ ਫਾਰਮ 'ਚ? ਮੈਂ ਸਮਝਦਾ ਕਿ ਜਾਨਵਰ ਜਿਹੜੇ ਨੇ ਨਾ ਇਹਨਾਂ ਨੂੰ ਜਿੰਨਾ ਵੀ ਤੁਸੀਂ ਖੁੱਲ੍ਹਾ ਛੱਡ ਸਕਦੇ ਹੋ ਨਾ, ਇਹ ਆਪਣੀ ਮਰਜ਼ੀ ਨਾਲ ਪਾਣੀ ਪੀਣ, ਆਪਣੀ ਮਰਜ਼ੀ ਨਾਲ ਪੱਠੇ ਖਾਣ, ਆਪਣੀ ਮਰਜ਼ੀ ਨਾਲ ਇਹ ਜੋ ਵੀ ਕਰਨ, ਤੁਹਾਡਾ ਨਾ ਕੋਈ ਵੀ ਹੋਏ ਕਿ ਇਹਨਾਂ ਨੂੰ ਬੰਨਣਾ ਖੋਲ੍ਹਣਾ, ਇਹ ਜਿੰਨੀਆਂ ਵੀ ਸਹੂਲਤਾਂ ਨੇ ਇਹ ਅਗਰ ਕੋਈ ਵੀ ਬੰਦਾ ਪੈਦਾ ਕਰ ਲੈਂਦਾ ਤਾਂ ਫਿਰ ਇਹਨਾਂ ਕੋਲ ਬਿਹਤਰ ਪ੍ਰੋਡਕਸ਼ਨ ਲੈ। ਤੁਸੀਂ ਕਰ ਰਹੇ ਹੋ ਨੈਕਸਟ? ਅਲਹਮਦੁਲਿਲਾ ਹੀ 1-2 ਮਹੀਨੇ ਦੇ ਵਿੱਚ ਜਿਹੜੀ ਕੋਈ ਕਮੀ ਕੁਤਾਈ ਬਾਕੀ ਰਹਿ ਗਈ ਉਹ ਇਹਨੂੰ ਇਹਨਾਂ ਦੇ ਪਾਣੀ ਸਾਫ਼ ਪਾਣੀ ਦਾ ਇੰਤਜ਼ਾਮ ਓਪਨ ਔਰ ਇਹਨਾਂ ਦੇ ਤਲਾਬ ਦਾ ਇੰਤਜ਼ਾਮ ਓਪਨ ਬਿਲਕੁਲ ਤੁਸੀਂ ਕਰ ਰਹੇ ਹੋ ਕਿ ਜਦੋਂ ਉਹਨਾਂ ਦਾ ਦਿਲ ਕਰੇ ਉੱਥੇ ਜਾਣ ਤੇ ਉਹਦੇ ਨਾਲ ਬਿਹਤਰ ਹੋਏਗਾ। ਉਹਦੇ ਨਾਲ ਬਿਹਤਰ। ਬੜੀ ਅੱਛੀ ਸੋਚ ਹੈ ਸਰ, ਬੜੀ ਅੱਛੀ ਸੋਚ ਹੈ ਜੀ। ਬਾਤ ਬਾਈ ਕਰੋ ਕੁਐਸਚਨ। ਅੱਛਾ ਸਰ, ਹੁਣ ਜਿਹੜਾ ਤੁਹਾਡਾ ਸਾਈਲੇਜ ਪਾਉਣ ਤੋਂ ਬਾਅਦ ਜਾਨਵਰ ਪਾਣੀ ਪਿਲਾਉਣ ਦਾ ਕੀ ਇੰਤਜ਼ਾਮ ਹੈ ਤੁਹਾਡਾ? ਫਿਲਹਾਲ ਅਸੀਂ ਜਾਨਵਰ ਇੱਥੋਂ ਬਾਹਰੋਂ ਵਾੜੇ 'ਚੋਂ ਖੋਲ੍ਹਦੇ ਆ ਤੇ ਅੰਦਰ ਸ਼ੈੱਡ ਦੇ ਅੰਦਰ ਟੁਰ ਜਾਂਦੇ ਨੇ। ਉੱਥੇ ਆਪਣੀ ਮਰਜ਼ੀ ਨਾਲ ਉਹ ਖਾ ਪੀ ਕੇ ਤੇ ਅੰਦਰ ਇੱਕ ਹੋ ਗਿਆ ਜਾਂ ਖੁਰਲੀ ਟਾਈਪ ਸਮਝ ਲਓ, ਉਹ ਹੀ ਪਾਣੀ ਦਾ ਪੱਕਾ ਨਾ ਭਰਿਆ ਹੁੰਦਾ, ਉਹ ਨਾਲ ਸਾਈਲੇਜ ਖਾਂਦੇ ਰਹਿੰਦੇ ਨਾਲੇ ਆਪ ਹੀ ਪਾਣੀ ਪੀਂਦੇ ਰਹਿੰਦੇ। ਯਾਨੀ ਸਾਈਲੇਜ ਦੇ ਨਾਲ ਓਪਨ ਪਾਣੀ ਦਾ ਇੰਤਜ਼ਾਮ ਹੋਣਾ ਚਾਹੀਦਾ? ਓਪਨ ਪਾਣੀ ਦਾ ਇੰਤਜ਼ਾਮ। ਉਸ ਤੋਂ ਇਲਾਵਾ ਇੱਕ ਹੋਰ ਸਵਾਲ ਮੇਰੇ ਦਿਨ 'ਚ ਆ ਰਿਹਾ ਸੀ ਕਿ ਜਿਹੜੀ ਹਾਮਲਾ ਮੱਝ ਹੈ ਉਹਨੂੰ ਸਾਈਲੇਜ ਪਾਉਣ ਦਾ ਕੋਈ ਨੁਕਸਾਨ ਤਾਂ ਨਹੀਂ? ਬਿਲਕੁਲ ਕੋਈ ਨੁਕਸਾਨ ਨਹੀਂ। ਅੱਛਾ, ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ, ਬਲਕਿ ਉਹਦੇ ਵਾਸਤੇ ਬਿਹਤਰ ਹੈ ਮਤਵਾਗਨ ਖੁਰਾਕ। ਮੱਝਾਂ ਜਿਹੜੀਆਂ ਨੇ ਤੁਸੀਂ ਕਿਹੜੇ ਇਲਾਕੇ 'ਚ ਖਰੀਦੀਆਂ ਨੇ? ਇਹ ਸਰ ਜੀ ਸਾਰੀਆਂ ਮਈਆਂ ਨੀਲੀ ਰਾਵੀ ਦੀਆਂ ਨੇ। ਕੁਝ ਮਈਆਂ ਜਿਹੜੀਆਂ ਇਸ ਤਰ੍ਹਾਂ ਵੀ ਲਈਆਂ ਲੇਕਿਨ ਉਤਲੋਂ ਜਾ ਕੇ ਲਿਆਂਦੀਆਂ ਨੇ ਸਾਰੇ ਡੰਗਰ। ਇੱਥੋਂ ਰਵਾਇਤੀ ਤੌਰ ਤੇ ਕੋਈ ਡੰਗਰ ਨਹੀਂ ਸੀ। ਕਿਆ ਇਸ ਟਾਈਮ ਤੁਹਾਡੇ ਕੋਲ ਕੋਈ ਮੱਝ ਸੇਲ ਵਾਸਤੇ ਹੈ ਜਿਹੜੀ ਤੁਸੀਂ ਸੇਲ ਕਰਨਾ ਚਾਹੁੰਦੇ ਹੋ? ਬਿਲਕੁਲ ਇੱਕ ਜਾਨਵਰ ਹੈ ਸਾਡੇ ਕੋਲ ਸੇਲ ਵਾਸਤੇ, ਅਗਰ ਕੋਈ ਭਰਾ ਲੈਣਾ ਚਾਹੇ ਜਾਂ ਵੇਖਣਾ ਚਾਹੇ ਤੇ ਉਹ ਆ ਕੇ ਵਿਖਾਓ ਸਰ, ਵਿਖਾਓ ਜੀ। ਸਰ ਇਹ ਮੱਝ ਸੇਲ ਵਾਸਤੇ? ਜੀ ਸਰ। ਇਹ ਕਿੰਨੇ ਸੂਏ ਜੇ ਭਾਈਜਾਨ? ਸਰ ਜੀ ਇਹਨੇ ਤੀਸਰੇ ਸੂਏ ਮੱਝ ਤੋਂ। ਤੀਸਰੇ ਸੂਏ? ਹਾਂਜੀ, 2 ਸੂਏ ਦੇ ਸਾਡੇ ਕੋਲ। ਇਹਦੀ ਪੂਛਲ ਨੂੰ ਕੀ ਮਸਲਾ? ਇਹਦੀ ਪੋਸ਼ਣ ਸਰ ਦੀ ਸਿੰਗ ਦੇ ਅੰਦਰ ਆ ਕੇ ਕੱਟੀ ਗਈ ਹੈ। ਅੱਛਾ, ਹੋਰ ਇਹਨੂੰ ਮਸਲਾ ਕੋਈ ਨਹੀਂ ਹੈ। ਦੂਸਰੀ ਮੱਝ ਦੀ ਸਿੰਗ ਦੇ ਵਿੱਚ ਫਸ ਗਈ ਤੇ ਮੱਝ ਤੁਰ ਪਈ ਉਹਦੀ ਵਜ੍ਹਾ ਨਾਲ 5-2 ਸਾਲ ਪਹਿਲੇ। ਇਸ ਟਾਈਮ ਇਹਦਾ ਕੀ ਸਟੇਟਸ ਹੈ? ਇਸ ਵੇਲੇ ਇਹ ਮੱਝ ਜਿਹੜੀ ਹੈ ਨਾ ਇਹ ਕੋਈ 10 ਕੁ ਦਿਨ ਕੱਢਦੀ ਹੈ, ਉਸ ਤੋਂ ਬਾਅਦ ਇਹਨੇ ਸੁਣ। ਹਾਂਜੀ। ਦੁੱਧ ਕਿੰਨਾ ਤੁਹਾਨੂੰ ਦਿੱਤਾ ਇਹਨੇ ਪਿਛਲੇ ਸੂਏ? ਇਹਦੀ ਕਪੈਸਿਟੀ ਜਿਹੜੀ ਨਾ ਦੁੱਧ ਦੇਣ ਦੀ ਉਹ 14 ਤੋਂ 18 ਕਿਲੋ ਦੁਕਾਨ ਕਿੰਨੇ ਮਹੀਨਿਆਂ ਨੂੰ ਦੁੱਧ ਦਿੱਤਾ ਤੁਹਾਨੂੰ? ਇਹਨੇ ਸਾਨੂੰ 9 ਮਹੀਨੇ ਦੁੱਧ ਦੇਣ ਤੋਂ ਬਾਅਦ ਫਿਰ ਉਸ ਤੋਂ ਬਾਅਦ ਇਹ ਨਵੇਂ ਦੁੱਧ ਹੋਈ। ਠੀਕ ਹੈ, ਠੀਕ ਹੈ, ਜ਼ਬਰਦਸਤ। ਫਿਰ ਤੇ ਬਹੁਤ ਅੱਛੀ ਮੱਝ ਹੈ। ਇਹਨੂੰ ਦੁੱਧ ਬੰਦ ਕੀਤਾ ਤਕਰੀਬਨ 2-2.5 ਮਹੀਨੇ ਹੋ ਗਏ। ਯਾਨੀ ਬਾਅਦ ਚ ਵੀ ਦਿੰਦੀ ਰਹੀ ਹੈ? ਬਾਅਦ ਚ ਵੀ ਦਿੰਦੀ ਰਹੀ ਹੈ। 2.5 ਮਹੀਨੇ ਹੋਏ ਨੇ ਸਿਰਫ ਮੱਝ ਦੀ। ਮਾਸ਼ਾਅੱਲਾ। ਤੇ ਸਰ ਕੀ ਤੁਸੀਂ ਇਹਦੀ ਡਿਮਾਂਡ ਕਰੋਗੇ? ਅਸੀਂ ਇਹਦੀ ਡਿਮਾਂਡ ਜਿਹੜੀ ਨਾ ਉਹ 2,75,000 ਰੁਪਇਆ ਰੱਖੀ ਹੈ। ਉਂਝ ਕੋਈ ਭੈਣ ਭਰਾ ਆ ਜਾਂਦਾ ਇੱਥੇ ਪਿਆਰ ਮੁਹੱਬਤ ਥੋੜਾ ਬਹੁਤਾ ਜਿਹੜਾ ਉਹ ਹੋ ਜਾਏਗਾ। ਸਰ ਜੀ ਖੁਦਾ ਨਾ ਖਾਸਤਾ ਪਿਛਲੇ ਟਾਈਮ 'ਚ ਇਹਨੂੰ ਕੋਈ ਮਸਲਾ ਤਾਂ ਨਹੀਂ ਰਿਹਾ? ਅਲਹਮਦੁਲਿਲਾ ਬਿਲਕੁਲ ਸਿਹਤਮੰਦ ਜਾਨਵਰ ਹੈ, ਕਿਸੇ ਕਿਸਮ ਦਾ ਕੋਈ ਮਸਲਾ ਨਹੀਂ ਹੋਏਗਾ। ਅੱਛਾ ਸਜਾਦ ਭਾਈ, ਮਾਸ਼ਾਅੱਲਾ ਤੁਹਾਡੇ ਜਿਹੜੇ ਜਾ ਨੇ ਇਹ ਕਾਫੀ ਸਾਰੇ ਫਾਰਮ ਤੇ ਮੌਜੂਦ ਨੇ, ਇਹਨਾਂ ਦੀ ਸਿਹਤ ਦਾ ਕੀ ਰਾਜ਼ ਹੈ? ਕਾਫੀ ਸਾਰੇ ਬਚ ਗਏ ਨੇ। ਇਹਦੀ ਵਜ੍ਹਾ ਇਹ ਹੈ ਕਿ ਇਹਨਾਂ ਨੂੰ ਅਗਰ ਦੁੱਧ ਬਰਾਬਰ ਮਿਲੇ ਨਾ ਤੇ ਵੈਕਸੀਨੇਸ਼ਨ ਵਗੈਰਾ ਇਹਨਾਂ ਦੀ ਪੂਰੀ ਹੋਏ ਤੇ ਅਲਹਮਦੁਲਿਲਾ ਇਹ ਬਚੇ ਹੀ ਰਹਿੰਦੇ ਨੇ। ਤੇ ਜੇ ਦੁੱਧ ਨਾ ਪਿਆਲੋ ਤਾਂ ਫਿਰ ਇਹ ਨਹੀਂ ਬਚਦੇ। ਕਿਉਂਕਿ ਇਹ ਜਿਹੜੇ ਜਾ ਨੇ ਇਹ ਪਾਲਦੇ ਹੋ ਜਾਂ ਇਹਨਾਂ ਨੂੰ ਸੇਲ ਕਰ ਦਿੰਦੇ ਤੁਸੀਂ? ਮੈਂ ਤੇ ਸਰ ਜੀ ਇਹਨਾਂ ਨੂੰ ਪਾਲਦਾ ਜੀ। ਠੀਕ ਹੈ। ਤੇ ਹਾਲਾਂ 1-2 ਵਾਰੀ ਥੋੜੇ ਬਹੁਤੇ ਸੇਲ ਕੀਤੇ ਨੇ
लेकिन फिलहाल मैं इन्होंने रखा कोई ਜਿਹੜੇ ਸੇਲ ਕੀਤੇ ਨੇ ਕਿਸ ਉਮਰ 'ਚ ਕਰ ਦਿੰਦੇ ये तकरीबन को 4 मन के करीब जो हो जाते हैं 3.5-4 मन उदों ਸਰ ਬਹੁਤ ਸਾਰੀਆਂ ਤੁਸੀਂ ਗੱਲਾਂ ਸਾਨੂੰ ਦੱਸੀਆਂ ਨੇ ਅਗਰ ਆਖਰੀ ਗੱਲ ਦੇ ਤੌਰ ਤੇ ਕੋਈ ਸਾਡੇ ਨਾਜ਼ਰੀਨ ਨੂੰ ਉਹ ਤੁਹਾਨੂੰ ਕੋਈ ਗੱਲ ਦੱਸਣਾ ਚਾਹੁੰਦੇ ਹੋ ਸਦਕਾ ਜਾਰੀਆ ਤੌਰ ਤੇ सर जी मेरा मशवरा सारे भैन भरावां नूं यही कि कारोबार बहुत अच्छा है माड़ा नहीं है बड़े बड़े लोग ये डर के नाचते पाजते हैं लेकिन अलहमदुलिल्लाह मेहनत नाल ते ईमानदारी नाल कोई भी काम किया जाए तो अल्लाह ताला बरकत पाते हैं तो जे दुध का कोई काम करता है तो पानी ना पाए तो जे गोश्त का करता है तो वह भी ईमानदारी नाल अपना ठीक है अगर कोई साथी थोड़े नाल रबता करना चाहे तो अपना फ़ोन नंबर लिखवा दो मेरा नंबर 0347 46 47 808 सर ये व्हाट्सएप चल रहा है दूसरे नंबर पर चल रहा 0343 63 26 541 ये व्हाट्सएप चल रहे। बहुत शुक्रिया सर अस्सलाम वालेकुम। वालेकुम सलाम। दोस्तों चैनल को सब्सक्राइब करें बेल आइकन दबा दें वीडियो को लाइक करें कमेंट करें शेयर करें।